Good morning, students. I'm your teacher Hira Singh. Comes with a very informative video. So to get the full advantage of this video, you kindly download NCERT mathematics books from the Google Play Store, where this book is available free of cost, and open the chapter number 1. Today we are going to discuss number system. Students, let's start with chapter number 1, number system. In a previous classes, we have already learnt different kind of number, different kind of numbers like natural number, whole number, integer. But here I will give you a little review. Kitanu yaad rahe, okay? So natural number ki hai? So in natural number we have 1 is a least number, hai na? So 1 to shuru honda hai, 1, 2, 3, 4, 5, 6, 7 and so on. There is no end to the this side, from this right side. There is no end. Starting from 1 and to infinity. Similar in the case of whole number, only the difference is 0. 0 to shuru hoega, 0 de vich sab to least number rahega. 1, 2, 3, 4, 5. Bache, tusi ye point likhde jana, naal de naal note karde jana. Usto baad aayega sade kol number line. Number line, this is also known as a integer line. A line. Sorry, no, apan number line baad vich kamange jadon ede vich sare number le laange. Filhal a ki ek integer line. Inu apan symbol dene ha z ya I, capital I. ठीक है, याद रखो, this is a integer line. Integer line दे विच की हुंदा है, सब तो जो middle दे विच आएगा, वो आएगा 0, 0 तो जे तुसी positive direction जाओगे, तड़े तो सारे natural number आ जाएंगे. देखो, 0 तो right side नू जलो move करोगे, इनों को positive direction भी बोल देया, right side नू, 0 तो right side नू move करोगे. 1, 2, 3, 4, 5, 6, 7, and there is no end. It is unbounded. So, when you move to this direction from 0 to the left side, you have all negative numbers. Minus 1, minus 2, minus 3, minus 4, minus 5, minus 5, there is no end. So, here is the integer line. Okay. So, student, jo next si, jo discussion karange naale ide, wo discuss karange rational number. Okay, rational number, we have seen class 8 de vich badi vadiya detail de vich padhya hoya, ohdiyan properties assi discuss kiti hoyiyan. But still, eh dekhan de vich aunda kai vaar bachiyan nu rational number di definition puri tarah clear hi nahi hundi. Clear? Rational number की definition नू सही तरीके दरना समझने लिए integer line नू याद रखना. हमेशा integer line तो बाद ही rational number असी वधिया तरीके दरना सीख सकांगे कि rational number नू असी किस तरीके दरना represent करना गा. ठीक है, rational number नू असी जो असी symbol देने हैं वो देने हैं capital Q का, है ना? Q असी एक symbol देने हैं और जैसे असी हमेशा लिखते हैं P upon Q form. हानू पता है कि जो rational number होता है उन्हें हमेशा आप fraction form दे विच होता है साडे कोल. ਹੁਣ ਆਪਾਂ ਫ੍ਰੈਕਸ਼ਨ ਫਾਰਮ ਦੇ ਵਿੱਚ ਲਿਖਦੇ ਆ ਰੈਸ਼ਨਲ ਨੰਬਰ ਨੂੰ, ਉਹ ਜਿਹਦੇ ਵਿੱਚ ਜਿਹੜਾ ਕਿਊ ਹੁੰਦਾ ਉਹ ਤੁਹਾਡੇ ਕੋਲ ਜ਼ੀਰੋ ਨਹੀਂ ਲੈਣਾ ਹੁੰਦਾ. ਤੁਸੀਂ ਕਿਆ ਦਾ ਮਤਲਬ ਕਿ ਜਿਹੜੀ ਫ੍ਰੈਕਸ਼ਨ ਤੁਹਾਡੇ ਕੋਲ ਆਏਗੀ ਉਹਦਾ ਡਿਨੋਮੀਨੇਟਰ ਜਿਹੜਾ ਤੁਸੀਂ ਜ਼ੀਰੋ ਨਹੀਂ ਲੈਣਾ. ਬਾਕੀ P upon P ਤੇ Q ਆਉਂਦੇ ਕਿੱਥੋਂ ਨੇ, ਬਸ ਇਹ ਗੱਲ ਦਾ ਧਿਆਨ ਰੱਖੋ, ਇਹ ਆਉਣੇ ਕਿੱਥੋਂ ਨੇ. P upon P ਤੇ ਜਿਹੜਾ Q ਤੁਸੀਂ ਲਿਆ ਉਹ ਤੁਹਾਡੇ ਕੋਲ ਇੰਟੀਜਰ ਚੋਂ ਆਉਂਦੇ ਨੇ. ਤਾਂ ਕਰਕੇ ਮੈਂ ਤੁਹਾਨੂੰ ਕਿਹਾ ਕਿ ਇੰਟੀਜਰ ਲਾਈਨ ਨੂੰ ਨਾ ਯਾਦ ਰੱਖੋਗੇ ਤਾਂ ਤੁਹਾਨੂੰ ਡੈਫੀਨੇਸ਼ਨ ਜਿਹੜੀ ਰੈਸ਼ਨਲ ਨੰਬਰ ਦੀ ਉਹ ਹਮੇਸ਼ਾ ਯਾਦ ਰਹੇਗੀ. ਕਲੀਅਰ? ਕੋਈ ਵੀ ਦੋ ਨੰਬਰ ਤੁਸੀਂ ਇੰਟੀਜਰ ਲਾਈਨ ਤੋਂ ਉਠਾ ਲਓ. ਇਧਰੋਂ ਲੈ ਲਓ ਮੈਂ 4, 5 ਲੈ ਲਿਆ. ਇਧਰੋਂ ਮੈਂ ਲੈ ਲਿਆ 2, ਮਾਈਨਸ 2. ਇਧਰੋਂ ਮੈਂ 5 ਉਠਾਇਆ, ਇਧਰੋਂ ਮੈਂ ਉਠਾਇਆ ਮਾਈਨਸ 2. ਜਿਹਨੂੰ ਮਰਜ਼ੀ ਉੱਪਰ ਨੀਚੇ ਐਜ਼ ਅ ਡਿਨੋਮੀਨੇਟਰ ਇਨੋਮੀਨੇਟਰ ਆਪਾਂ ਰੱਖ ਸਕਦੇ ਹਾਂ. ਮੈਂ 5 ਉੱਪਰ ਲੈ ਲਿਆ, 5 ਨੀਚੇ ਆ ਰਿਹਾ ਮਾਈਨਸ 2. ਦੇਖੋ ਬੱਚੇ, 5 ਤੇ ਮਾਈਨਸ 2 ਕਿੱਥੋਂ ਆਏ? ਇੰਟੀਜਰ ਲਾਈਨ ਤੋਂ ਆਏ. ਕਲੀਅਰ? ਮੈਂ ਤੁਹਾਨੂੰ ਦੱਸਿਆ ਸੀ P ਤੇ Q ਕਿੱਥੋਂ ਆਣਗੇ? ਇੰਟੀਜਰ ਲਾਈਨ ਤੋਂ ਆਣਗੇ, Z ਚੋਂ ਆਣਗੇ. ਓਕੇ, Q 0 ਨਹੀਂ ਹੋਣਾ ਚਾਹੀਦਾ ਕਿ ਇੱਥੇ 0 ਡਿਨੋਮੀਨੇਟਰ 0 ਹੋਏਗਾ, ਤਾਂ ਕਲੀਅਰਲੀ ਇੱਥੇ ਮਾਈਨਸ 2 ਹੈ. ਸੋ ਇਹ ਰੈਸ਼ਨਲ ਨੰਬਰ ਬਣ ਗਿਆ. ਬਸ ਇੰਨੀ ਕੁ ਗੱਲ ਹੈ, ਬਸ ਇਹਨੂੰ ਤੁਸੀਂ ਯਾਦ ਰੱਖਣਾ ਤੇ ਤੁਹਾਡੇ ਕੋਲ ਰੈਸ਼ਨਲ ਨੰਬਰ ਵਿੱਚ ਕਦੀ ਗਲਤੀ ਨਹੀਂ ਹੋਏਗੀ. ਦੂਸਰੀ ਗੱਲ ਇਹ ਵਿੱਚ ਤੁਸੀਂ ਯਾਦ ਰੱਖਣ ਵਾਲੀ ਹੈ ਕਿ ਜਦੋਂ ਰੈਸ਼ਨਲ ਨੰਬਰ ਨੂੰ ਅਸੀਂ ਰਿਪ੍ਰੈਜ਼ੈਂਟ ਬੋਲਦੇ ਹਾਂ ਕਰਦੇ ਹਾਂ ਤੇ ਇਹਦੇ ਵਿੱਚ ਇਹਨਾਂ ਦੀ ਕਟਿੰਗ ਨਾ ਹੋਵੇ, ਕਟਿੰਗ ਸਿੰਪਲਿਸਟ ਫਾਰਮ ਹੀ ਹੋਵੇ, ਕਟਿੰਗ ਪੋਸੀਬਲ ਨਾ ਹੋਵੇ. ਜਿਵੇਂ 15 ਤੁਸੀਂ ਤੋਂ ਲਿਆ, 15/5 ਲੈ ਲਿਆ, ਹੁਣ ਦੇਖੋ ਇੱਥੇ ਕਟਿੰਗ ਪੋਸੀਬਲ ਹੈ. 5 ਦੇ ਟੇਬਲ ਤੇ ਤੁਸੀਂ ਨੂੰ ਕਟਿੰਗ ਕਰ ਸਕਦੇ ਹੋ. ਤੁਸੀਂ ਇੱਥੇ ਓਕੇ ਨੰਬਰ ਲੈ ਲਓ, 25 ਲੈ ਲਓ. ਇਹਨੂੰ ਵੀ 5 ਦੇ ਟੇਬਲ ਤੇ ਕੱਟ ਕਰੋ, ਇਹਨੂੰ ਵੀ 5 ਦੇ ਟੇਬਲ ਤੇ ਕੱਟੋ. 5 ਟੇਬਲ ਤੇ 15, 3 ਤੇ 5 ਟੇਬਲ ਤੇ 5, ਇਸ 3/5 ਬਣਿਆ. ਕੀ ਹੈ ਇਹਦਾ ਮਤਲਬ? ਇਹ ਨਹੀਂ ਕਿ 15/25 ਨੂੰ ਮੈਂ ਰੈਸ਼ਨਲ ਨੰਬਰ ਨਹੀਂ ਕਹਿ ਸਕਦਾ, ਪਰ ਅਸੀਂ ਹਮੇਸ਼ਾ ਉਹ ਚ ਸਿੰਪਲੈਸਟ ਫਾਰਮ ਲੈਂਦੇ ਹਾਂ 3/5, ਜਿਵੇਂ ਇਹਨੂੰ ਕਟਿੰਗ ਕਰਕੇ 3/5. ਦੂਸਰੇ ਵਰਡਸ ਤੁਸੀਂ ਇਹ ਕਹਿ ਲਓ ਕਿ ਜਿਹੜੇ ਤੁਸੀਂ ਦੋ ਨੰਬਰ ਲਏ ਆ ਨਾ, ਉਹਨਾਂ ਦਾ ਕਾਮਨ ਫੈਕਟਰ 1 ਹੋਵੇ, ਬਸ ਇੰਨੀ ਗੱਲ ਯਾਦ ਰੱਖ ਲਓ.
देखो 5 और 2 दी कटिंग पॉसिबल नहीं है, दिस इज अ प्रॉपर डेफिनेशन ऑफ रैशनल नंबर। उती कहोगे 15 बाय 25 भी ते रैशनल फॉर्म ही है, यस बच्चे रैशनल फॉर्म ही है, इज कोई दिक्कत नहीं कि नो पर रैशनल फॉर्म नहीं कह सकते, बस क्योंकि देखो जिम्मे मैं तुम्हें एक एग्जाम्पल देना समझा देना, जो तुम रैशनल नंबर लाइन उत्ते रिप्रजेंट करना ना, जो लाइन उत्ते रिप्रजेंट करना, सपोज करो तो एक रैशनल नंबर है 1/2, हूँ 1/2 किस तरह बनया होगा, तुम पता है कि अगर नंबर लाइन उत्ते मैं शो करना तो 0.5 बनेगा, 0.5 बनेगा, पर 6/12 का मतलब होगा, ओके 7/14 का मतलब होगा, 8/16 का मतलब होगा, एक्चुअली सारे तो जो तुम कटिंग करोगे बनेगा 1/2, इट मीनस जो भी रैशनल नंबर ले रहे हो इक्विवेलेंट दे आर सो मैनी इक्विवेलेंट रेशोज इक्विवेलेंट फ्रैक्शन कैन बी रिटन 1/2 6/12 भी लिख सकते हो, 7 इस तरह बहुत सारे फ्रैक्शन लिख सकते हो, इसे करके कंडीशन लगा देंगे कि जो नंबर ले रहे हो रैशनल नंबर के जोड़ा जी कॉमन फैक्टर है एच सी एफ है वह 1 रहे, ठीक है जी, इतों तक है क्लीयर है। अगे तो स्टूडेंट्स मैंने लगता हूं तक थोड़ा रैशनल नंबर तक हर एक गल क्लीयर हो गई होगी, सो एनसीईआरटी बुक खोलो पेज नंबर 3 निकालो, एनसीईआरटी बुक तुम्हें क्या याद है कि मैं तुम्हें कहा कि अपनी गूगल प्ले स्टोर तो तुम डाउनलोड कर लो। हाँ जी बच्चे फर्स्ट जी एग्जाम्पल है वह फर्स्ट पॉइंट है कहना एवरी होल नंबर इज ए नैचुरल नंबर, सोचो एवरी होल नंबर इज ए नैचुरल नंबर, होल नंबर चाहते कि नंबर 1, 0, 1, 2, 3, 4, 5 कि हर एक होल नंबर नैचुरल नंबर है कि नहीं है, तेरा आंसर की होगा फॉल्स, गलत, क्यों 1 तो नैचुरल नंबर है, 2 तो नैचुरल नंबर है, 3 नैचुरल नंबर है, पर 0 नैचुरल नंबर नहीं है, तो फर्स्ट पॉइंट इज फॉल्स। पॉइंट 2 देखो एवरी इंटीजर इज अ रैशनल नंबर, एवरी इंटीजर, इंटीजर लाइन बनानी पड़ेगी, एवरी इंटीजर 0 मिडल से आएगा 1, 2, 3, 4, 5 एंड सो ऑन, दूसरी साइड से -1, -2, -3 एंड सो ऑन, ओके कहता एवरी इंटीजर, वो कह रहे एवरी इंटीजर कोई भी इंटीजर उठाओ, मैं 0 उठाया की है साढ़े को रैशनल नंबर बनेगा, तो रैशनल नंबर वास्ते साढ़े को रैशनल फॉर्म की सी बेटा क्यू पी अपॉन क्यू फॉर्म, जिसे विच क्यू 0 नहीं होता कि 0 रैशनल फॉर्म, हूँ 0 मैं इंटीजर जो लिया, 0 मैं इंटीजर जो लिया कि यह रैशनल फॉर्म हैगी है पी अपॉन क्यू फॉर्म, तुम्हें नहीं दिख रहा शायद कि पी अपॉन क्यू फॉर्म नहीं दिख रही, पर कि तुसी नू पी पी ओवर क्यू फॉर्म दे विच बना सकते हो, यस बना सकते हैं, क्योंकि 1 असी डिवाइड किसी भी नंबर नू कर सकते हैं और इस कोई फर्क नहीं पैंदा, सो एवरी इंटीजर कैन बी रिटन एज पी ओवर क्यू फॉर्म, जिसे क्यू 0 नहीं होएगा, सो एवरी इंटीजर इज अ रैशनल नंबर, तो यह आंसर क्या आएगा, यस yes. ठीक है बच्चे कोई कंफ्यूजन नहीं। पॉइंट 3 जाओ कहता एवरी रैशनल नंबर इज इंटीजर, एवरी रैशनल नंबर इज इंटीजर, तो यह आंसर आएगा रोंग, जिम्मे 3/5 की है इट इज अ रैशनल नंबर बिलोंग्स टू रैशनल सेट, यह रैशनल नंबर है पर कि 3/5 तुसी इंटीजर इतने लग सकते कोई 3/5 दिखता रहा तुम कितने नहीं दिख रहा, 3/5 का मतलब कि 0 ते 1 दे विच कितने कोई पॉइंट आएगा, पर 0 इस विच क्लीयर कट लिखा है इंटीजर की डेफिनेशन विच कि 0 इस विच कोई डेसिमल नंबर नहीं आता, यह आएगा पॉइंट समथिंग आएगा, तो इंटीजर विच पॉइंट समथिंग तो होता ही नहीं, सो दिस इज अ रोंग, थर्ड पॉइंट इज रोंग, एवरी रैशनल नंबर इज एन इंटीजर, दिस इज अ फॉल्स स्टेटमेंट, ओके। एंड 3 बच्चे पेज नंबर 4 के उत्ते ਤੁਹਾਡੇ ਕੋਲ ਹੈ ਐਗਜ਼ਾਮਪਲ ਨੰਬਰ 2, ਇਟ ਇਜ਼ ਫਾਈਂਡ 5 ਰੈਸ਼ਨਲ ਨੰਬਰ ਬਿਟਵੀਨ 1 ਐਂਡ 2, ਉਹ ਕਹਿ ਰਿਹਾ ਕਿ 1 ਐਂਡ 2 ਚੋਂ ਦੇ ਵੀ ਅੰਦਰ ਇਹਨਾਂ ਦੇ ਅੰਦਰ 5 ਤੁਸੀਂ ਡਿਫਰੈਂਟ ਰੈਸ਼ਨਲ ਨੰਬਰ ਨਿਕਾਲਨੇ ਆ, ਠੀਕ ਹੈ 5 ਤੁਸੀਂ ਡਿਫਰੈਂਟ ਰੈਸ਼ਨਲ ਨੰਬਰ ਨਿਕਾਲਨੇ ਆ, ਬਹੁਤ ਆਸਾਨ ਮੈਥਡ ਹੈ,
ਪਹਿਲਾ ਮੈਥਡ ਮੈਂ ਦੋ ਮੈਥਡ ਤੁਹਾਨੂੰ ਇਹਦੇ ਸਿਖਾਵਾਂਗਾ। ਸਭ ਤੋਂ ਪਹਿਲਾਂ ਪਹਿਲਾ ਜਿਹੜਾ ਮੈਥਡ ਹੈ ਉਹ ਕੀ ਹੈ ਕਿ ਜਿਹੜੇ ਵੀ ਤੁਹਾਨੂੰ ਦੋ ਨੰਬਰ ਬੋਲੇ ਗਏ ਨੇ ਇਹਨਾਂ ਦੋਨਾਂ ਨੂੰ ਐਡ ਕਰ ਦਿਓ ਅਤੇ 2 ਨੂੰ ਡਿਵਾਈਡ ਕਰ ਦਿਓ। ਜਦੋਂ ਤੁਸੀਂ ਦੋਨਾਂ ਨੂੰ ਐਡ ਕਰਕੇ 2 ਨੂੰ ਡਿਵਾਈਡ ਕਰੋਗੇ ਤੁਹਾਡੇ ਕੋਲ ਆਂਸਰ ਆਉਂਦਾ 3/2। ਇਹ ਹੁਣ ਜਿਹੜਾ 3/2 ਹੈ ਨਾ ਇਹਨੂੰ ਮੈਂ ਨੰਬਰ ਲਾਈਨ 'ਤੇ ਅਗਰ ਦੇਖਾਂ ਇਹ 1 ਹੈ ਔਰ ਇਹ 2 ਹੈ, ਇਹ 1-2 ਹੈ, ਇਹ 3/2 ਆਏਗਾ ਬਿਲਕੁਲ ਇਹਨਾਂ ਦੇ ਮਿਡਲ 'ਚ ਆਏਗਾ। ਦਿਸ ਇਜ਼ ਅ ਮੈਥਡ, ਇਹਨੂੰ ਆਪਾਂ ਜਮੈਟਰੀ ਦੇ ਵਿੱਚ ਵੀ ਪੜ੍ਹਾਂਗੇ ਅੱਗੇ ਜਾ ਕੇ। ਠੀਕ ਹੈ, 3 ਫਿਲਹਾਲ ਤੁਸੀਂ ਇਹ ਮੈਥਡ ਨੂੰ ਯਾਦ ਰੱਖੋ, ਦੋਨੋਂ ਨੰਬਰਾਂ ਨੂੰ ਐਡ ਕਰਕੇ 2 ਨੂੰ ਡਿਵਾਈਡ ਕਰ ਦੇਣਾ, ਤੁਹਾਡੇ ਕੋਲ ਮਿਡਲ ਜਿਹੜਾ ਨੰਬਰ ਆਏਗਾ ਉਹ ਜਿਹੜਾ ਨੰਬਰ ਆਏਗਾ ਉਹ ਮਿਡਲ ਦੇ ਵਿੱਚ ਆਏਗਾ 1/3/2। ਫਿਰ ਤੁਸੀਂ ਇਹਨਾਂ ਦੋਨਾਂ ਨੂੰ ਐਡ ਕਰ ਲਓ। ਠੀਕ ਹੈ, ਇਹਨਾਂ ਦੋਨਾਂ ਨੂੰ ਐਡ ਕਿਵੇਂ ਕਰਾਂਗੇ, 3/2 ਪਲੱਸ 2 ਡਿਵਾਈਡ ਬਾਏ 2, ਕਿਉਂਕਿ 2 ਨੂੰ ਡਿਵਾਈਡ ਕਰਨਾ ਹੀ ਕਰਨਾ। 3/2 ਨੂੰ 2 ਨੂੰ ਐਡ ਕੀਤਾ ਅਤੇ 2 ਨਾਲ ਡਿਵਾਈਡ ਕੀਤਾ, ਜਦੋਂ ਤੁਸੀਂ ਇਹਨੂੰ ਸੋਲਵ ਕਰੋਗੇ ਇਹ ਬਣੇਗਾ 5/4। ਸੋਲਵ ਤੁਸੀਂ ਆਪ ਹੀ ਕਰਨਾ, ਤੁਹਾਨੂੰ ਪਤਾ ਕਿਵੇਂ ਕਰਨਾ, ਤੁਹਾਨੂੰ ਸਿਖਾਇਆ ਹੋਇਆ। 2 ਦਾ ਐਲਸੀਅਮ ਲਿਆ, ਇੱਥੇ ਬਣੇਗਾ 3, ਇੱਥੇ ਬਣੇਗਾ 4, ਸੋਰੀ ਇੱਥੇ 7 ਆਏਗਾ, ਸੋਰੀ 7 ਆਏਗਾ, ਤਾਂ 7/4 ਬਣੇਗਾ। ਕਲੀਅਰ, ਤਾਂ 7/4 ਕਿੱਥੇ ਆਏਗਾ, ਇਹਦੇ ਵਿੱਚ ਮਿਡਲ ਦੇ ਵਿੱਚ 7/4 ਆਏਗਾ। ਅਗਰ ਤੁਸੀਂ 1, ਇਹ 1 ਹੈ, ਅਗਰ ਤੁਸੀਂ 1 ਔਰ 3/2 ਨੂੰ ਐਡ ਕਰੋਗੇ, 1+3/2 ਕਿਸੇ ਵੀ ਇਹਨਾਂ ਵਿੱਚੋਂ ਕੋਈ ਵੀ ਨੰਬਰ ਤੁਸੀਂ ਦੋ ਲੈ ਕੇ ਡਿਵਾਈਡ ਕਰਨਾ ਉਹਨੂੰ, ਪਰ ਡਿਫਰੈਂਟ ਆਉਣਾ ਚਾਹੀਦਾ। ਫਿਰ 2 ਨੂੰ ਡਿਵਾਈਡ ਕਰੋਗੇ 1+3/2, ਇਹਨੂੰ ਸੋਲਵ ਕਰੋਗੇ ਕੀ ਬਣੇਗਾ 5/4। ਠੀਕ ਹੈ, ਦਿਸ ਇਜ਼ ਅ 5/4, ਇੱਥੇ ਆਏਗਾ ਮਿਡਲ ਦੇ ਵਿੱਚ 5/4। ਕਲੀਅਰ, ਫਿਰ 5/4 ਨੂੰ ਲੈ ਲਓ ਔਰ 3/2 ਨੂੰ ਲੈ ਲਓ, ਦੋਨੋਂ ਨੂੰ ਐਡ ਕਰੋ, ਫਿਰ ਦੇਖੋ ਮਿਡਲ 'ਚ ਕਿਹੜਾ ਨੰਬਰ ਆਉਂਦਾ। ਇਸੇ ਤਰ੍ਹਾਂ 3/2 ਔਰ 7/4 ਨੂੰ ਦੋਨੋਂ ਪਲੱਸ ਕਰਕੇ 2 ਨੂੰ ਡਿਵਾਈਡ ਕਰੋ, ਦੇਖੋ ਇੱਥੇ ਕਿਹੜਾ ਨੰਬਰ ਆ ਰਿਹਾ, ਜੋ ਵੀ ਨੰਬਰ ਆਏਗਾ ਦੋਨੋਂ ਨੂੰ ਐਡ ਕਰਦੇ ਬਿਲਕੁਲ ਮਿਡਲ ਦੇ ਵਿੱਚ ਆਏਗਾ। 7/4 ਔਰ 2 ਨੂੰ ਪਲੱਸ ਕਰੋ 3 ਵਿੱਚ, ਦੇਖੋ ਕਿਹੜਾ ਮਿਡਲ ਨੰਬਰ ਆਉਂਦਾ। ਸੋ ਇਸ ਤਰੀਕੇ ਦੇ ਨਾਲ, ਜ਼ਰੂਰੀ ਨਹੀਂ ਕਿ ਹਰ ਇੱਕ ਬੱਚੇ ਦੇ ਸੇਮ ਹੀ ਨੰਬਰ ਆ ਜਾਣਗੇ, ਇਹ ਡਿਪੈਂਡ ਕਰਦਾ ਕਿ ਤੁਸੀਂ ਕਿਹੜੇ ਦੋ ਨੰਬਰ ਲੈ ਰਹੇ ਹੋ। ਕਈ ਵਾਰੀ ਬੱਚਾ ਸਿੱਧਾ ਇੱਥੋਂ ਲੈ ਕੇ ਆਹ ਨੰਬਰ ਲੈ ਲੈਂਦੇ ਆ, ਜਾਂ ਇਹਨਾਂ ਦੋਨੋਂ ਨੰਬਰ ਲੈ ਸਕਦੇ ਆ, ਜਾਂ 3/2 ਅਤੇ 1 ਨੂੰ ਲੈ ਸਕਦੇ ਆ, ਇਸੇ ਤਰੀਕੇ ਦੇ ਨਾਲ ਮਲਟੀਪਲ ਵੇ ਨੇ। ਕਲੀਅਰ, ਹੁਣ ਦੇਖੋ ਇੱਥੇ ਮੈਂ ਕਿੰਨੇ ਨੰਬਰ ਨਿਕਾਲੇ, ਨੰਬਰ 1, 2, 3 ਨੰਬਰ ਮੈਂ ਨਿਕਾਲ ਚੁੱਕਾ, 2 ਤੁਸੀਂ ਆਪਣੇ ਆਪ ਨਿਕਾਲ ਕੇ ਦੇਖੋ, ਕੋਸ਼ਿਸ਼ ਕਰੋ। ਠੀਕ ਹੈ, ਐਸੇ ਸਾਡੇ ਕੋਲ ਇੱਕ ਮੈਥਡ। ਦੂਸਰਾ ਮੈਥਡ ਬੱਚੇ ਕੀ ਹੈ, ਉਹ ਬਹੁਤ ਆਸਾਨ ਹੈ, ਵੈਸੇ ਬੱਚੇ ਬਹੁਤ ਲਾਈਕ ਕਰਦੇ ਨੇ, ਪਰ ਤੁਹਾਨੂੰ ਦੋਨੋਂ ਮੈਥਡ ਆਉਣਾ ਜ਼ਰੂਰੀ ਹੈ, ਇਸ ਕਰਕੇ ਮੈਂ ਤੁਹਾਨੂੰ ਕਹਾਂਗਾ ਕਿ ਦੋਨੋਂ ਮੈਥਡ ਤੁਸੀਂ ਸਿੱਖਣੇ ਆ। ਦੂਸਰਾ ਮੈਥਡ ਕੀ ਹੈ, ਮੈਥਡ 2। ਦੇਖੋ ਬੱਚੇ, 1 ਨੂੰ ਮੈਂ ਕਿਸ ਤਰ੍ਹਾਂ ਲਿਖ ਸਕਦਾ, 1 ਨੂੰ ਮੈਂ ਤੁਹਾਨੂੰ ਦੱਸਿਆ ਕਿ ਨੰਬਰ ਸਿਸਟਮ ਦੇ ਵਿੱਚ ਰੈਸ਼ਨਲ ਨੰਬਰ ਦੀ ਫੋਰਮ ਦੇ ਵਿੱਚ ਆਪਾਂ ਇੱਕ ਰੈਸ਼ਨਲ ਨੰਬਰ ਨੂੰ ਇਕੁਅਲੈਂਟ ਉਹਦੀਆਂ ਫੋਰਮਸ, ਇਨਫਾਈਨਾਈਟ ਮੈਨੀ ਫੋਰਮਸ ਲਿਖ ਸਕਦੇ ਹਾਂ। ਦੇਖੋ ਮੈਂ 1 ਨੂੰ 6/6 ਲਿਖ ਸਕਦਾ, ਕੋਈ ਪ੍ਰੋਬਲਮ ਨਹੀਂ ਹੈ, ਲਿਖ ਸਕਦੇ ਹਾਂ, ਕਿਉਂਕਿ ਜਦੋਂ ਕਟਿੰਗ ਕਰੋਗੇ ਤਾਂ 1 ਹੀ ਆਏਗਾ। ਦੂਸਰੀ ਸਾਈਡ 'ਤੇ ਕੀ ਮੈਂ ਹੁਣ 2 ਨੂੰ ਮੈਂ ਕਿਸ ਤਰ੍ਹਾਂ ਲਿਖ ਸਕਦਾ, 2 ਨੂੰ ਮੈਂ 12/6 ਲਿਖ ਸਕਦਾ ਬੱਚੇ। ਬਸ ਇੱਥੇ ਇੰਨੀ ਗੱਲ ਯਾਦ ਰੱਖਣੀ, ਜਿੱਥੇ ਤੁਸੀਂ ਡਿਨੋਮੀਨੇਟਰ 'ਤੇ 6 ਆਉਣਾ ਅਤੇ ਇੱਧਰਲੀ ਸਾਈਡ 'ਤੇ ਵੀ ਡਿਨੋਮੀਨੇਟਰ 6 ਹੀ ਲੈਣਾ। ਹੁਣ ਅਸੀਂ ਇਹਨਾਂ ਦੇ ਵਿੱਚ 1 ਔਰ 2 ਦੇ ਵਿੱਚ ਦੇਖਣਾ, 1 ਔਰ 2 ਦੇ ਵਿੱਚ ਦੇਖਣਾ ਮੈਂ ਕਿੰਨੇ ਨੰਬਰ ਲਿਖ ਸਕਦਾ, ਕਿਹੜੇ ਨੰਬਰ ਲਿਖਣੇ ਆ, ਰੈਸ਼ਨਲ ਨੰਬਰ ਲਿਖਣੇ ਆ। ਦੇਖੋ ਮੈਂ ਕੀਤਾ ਕੀ ਆ, 6/6 ਲਿਆ, 6/6 ਲਿਆ, ਕਿਉਂਕਿ ਕਟਿੰਗ ਹੋ ਜਾਏਗੀ ਅਤੇ ਫਿਰ 1 ਹੀ ਬਣੇਗਾ। ਦੂਸਰਾ ਮੈਂ ਨੰਬਰ ਲੈਣਾ ਸੀ 2, ਮੈਂ 2 ਲਿਆ, 12/6, ਕਿਉਂਕਿ ਕਟਿੰਗ ਹੋ ਜਾਏਗੀ ਅਤੇ ਫਿਰ ਬਣੇਗਾ ਕੀ 2। ਪਰ ਇੱਥੇ ਇੱਕੋ ਗੱਲ ਤੁਸੀਂ ਯਾਦ ਰੱਖਣੀ, ਜੋ ਮੈਂ ਬਾਰ ਬਾਰ ਕਹਿ ਰਿਹਾ, ਡਿਨੋਮੀਨੇਟਰ ਸ਼ੁੱਡ ਬੀ ਸੇਮ। ਓਕੇ, 6/6 ਕਲੀਅਰ, 6 ਤੋਂ ਬਾਅਦ ਕੀ ਆਉਂਦਾ, 7/6 ਬੱਚੇ, ਇਹ ਇੱਕ ਨੰਬਰ ਆ ਗਿਆ ਇਹਨਾਂ ਦੋਨਾਂ ਦੇ ਵਿੱਚ। ਕਿਉਂ, ਕਿਉਂਕਿ 7/6 1 ਤੋਂ ਵੱਡਾ ਹੋਏਗਾ, ਤੁਸੀਂ ਜਦੋਂ ਤੁਸੀਂ ਇਹਨੂੰ ਡਿਵਾਈਡ ਵੀ ਕਰਕੇ ਦੇਖੋਗੇ ਨਾ ਡੈਸੀਮਲ ਫੋਰਮ ਦੇ ਵਿੱਚ, 1 ਪੁਆਇੰਟ ਸਮਥਿੰਗ ਆਏਗਾ, ਕਿਉਂਕਿ 7 ਵੱਡਾ, 6 ਛੋਟਾ। ਠੀਕ ਹੈ, ਸੋ 1 ਤੋਂ ਵੱਡਾ ਇੱਕ ਨੰਬਰ ਆ ਗਿਆ 7/6, ਪਰ 7/6 ਹਮੇਸ਼ਾ 2 ਤੋਂ ਛੋਟਾ ਰਹੇਗਾ, ਕਿਉਂਕਿ 1 ਪੁਆਇੰਟ ਸਮਥਿੰਗ ਹੈ ਨਾ, ਇਸ ਕਰਕੇ 7/6। ਸੋ ਆਈ ਐਮ ਸ਼ੋਰ ਕਿ 7/6 1/1 ਔਰ 2 ਦੇ ਵਿੱਚ ਆ ਰਿਹਾ। ਕਲੀਅਰ, 7 ਤੋਂ ਬਾਅਦ ਬੱਚੇ ਕੀ ਆਏਗਾ, 8/6, ਫਿਰ ਕੀ ਆਏਗਾ, 9/6, ਫਿਰ ਕੀ ਆਏਗਾ, 10/6, ਫਿਰ ਕੀ ਆਏਗਾ, 11/6, ਅਤੇ 12/6 ਅੱਗੇ ਨੈਕਸਟ ਆਉਣਾ, ਉੱਥੇ ਮੈਂ ਸਟੋਪ ਹੋ ਗਿਆ, 1, 2, 3, 4, 5। ਸੋ ਸਿੰਪਲ। ਠੀਕ ਹੈ, ਬੱਚੇ ਬਹੁਤ ਲਾਈਕ ਕਰਦੇ ਨੇ ਮੈਥਡ, ਔਰ ਬਹੁਤ ਅੱਛਾ ਹੈ, ਤੁਹਾਨੂੰ ਕਲੈਰਿਟੀ ਹੁੰਦੀ ਹੈ ਕਿ ਇਕੁਅਲੈਂਟ ਰੇਸ਼ੋਸ, ਇਕੁਅਲੈਂਟ ਫੈਕਸ਼ਨਸ ਲੈ ਕੇ ਤੁਸੀਂ ਕਿਸ ਤਰੀਕੇ ਦੇ ਨਾਲ ਡਿਫਰੈਂਟ ਨੰਬਰ, ਤੁਸੀਂ ਇਸ ਤਰੀਕੇ ਦੇ ਨਾਲ, ਇਹ ਨਹੀਂ ਕਿ ਇੱਕ ਨੰਬਰ ਤੁਸੀਂ ਦੇਖੋ ਬੱਚੇ, ਇਹ 'ਚੋਂ ਇੱਕ ਆਪਾਂ ਨੂੰ ਸਿੱਖਿਆ ਵੀ ਮਿਲਦੀ ਹੈ, ਇੱਕ ਸਾਨੂੰ ਨੌਲੇਜ ਵੀ ਸਾਡੀ ਇੱਕ ਇੱਥੇ ਸਾਨੂੰ ਮਿਲਦੀ ਹੈ ਕਿ 1/1 ਅਤੇ 2 ਚਾਹੇ ਇਹ ਦੋ ਨੰਬਰ ਨੇ ਨੈਚੁਰਲ ਨੰਬਰ ਨੇ, ਔਰ ਇਹਨਾਂ ਦੋਨਾਂ ਦੇ ਵਿੱਚ ਕੋਈ ਹੋਰ ਨੈਚੁਰਲ ਨੰਬਰ ਨਹੀਂ ਆ ਰਿਹਾ,
ਪਰ ਅਗਰ ਰੈਸ਼ਨਲ ਨੰਬਰ ਦੀ ਗੱਲ ਕਰੋਗੇ ਦੀਅਰ ਆਰ ਇਨਫਾਈਨਾਈਟ ਮੈਰੀ ਰੈਸ਼ਨਲ ਨੰਬਰ ਅਵੇਲੇਬਲ ਬਿਟਵੀਨ 1 and 2। ਹੁਣ ਜਿੱਥੇ 5 ਨਿਕਾਲੇ ਨੇ, ਤੁਸੀਂ ਚਾਹੇ 500 ਨਿਕਾਲ ਲਓ, ਚਾਹੇ 5000 ਨਿਕਾਲ ਲਓ, ਬਸ ਤੁਹਾਨੂੰ ਇਹਦੇ ਨਾਲ ਐਡਜਸਟਮੈਂਟ ਕਰਨੀ ਪੈਣੀ, ਬਸ ਕਲੀਅਰ। ਸੋ ਐਸੀ ਸਾਡੇ ਕੋਲ ਐਗਜ਼ਾਮਪਲ ਨੰਬਰ 2। ਹੁਣ ਅਸੀਂ ਬੱਚੇ ਸੋਲਵ ਕਰਾਂਗੇ ਐਕਸਰਸਾਈਜ਼ 1.1। ਕਲੀਅਰ, ਐਕਸਰਸਾਈਜ਼ 1.1। ਆਈ ਹੋਪ ਕਿ ਤੁਸੀਂ ਨਾਲ ਦੇ ਨਾਲ ਨੋਟਸ ਆਪਣੇ ਤਿਆਰ ਕਰ ਰਹੇ ਹੋ, ਕੋਈ ਦਿੱਕਤ ਨਹੀਂ ਆਏਗੀ। 1.1 ਐਕਸਰਸਾਈਜ਼ ਸੋਲਵ ਕਰਦੇ ਹਾਂ, ਫਿਰ ਅਸੀਂ ਦੇਖਦੇ ਹਾਂ ਕਿ ਅਸੀਂ ਜਿਹੜੀ ਆਪਾਂ ਲਰਨਿੰਗ ਕੀਤੀ ਹੈ ਉਹਦਾ ਸਾਨੂੰ ਅਸੀਂ ਐਕਸਰਸਾਈਜ਼ ਸੋਲਵ ਕਰ ਪਾ ਰਹੇ ਕਿ ਨਹੀਂ ਕਰ ਪਾ ਰਹੇ। ਠੀਕ ਹੈ ਜੀ।